ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜੀ ਵੀਡੀਓ ਦਾ ਸਬਜੈਕਟ ਹੈ ਬਹੁਤ ਅਹਿਮ ਹੈ। ਇਹ ਸਿੱਧਾ ਉਹਨਾਂ ਵਿਦਿਆਰਥੀਆਂ ਨਾਲ ਜੁੜਿਆ ਹੋਇਆ ਹੈ ਜਿਹੜੇ ਕਲਰਕ ਦੇ ਪੇਪਰ ਦੀ ਜਿਹੜੀ ਟਾਈਪਿੰਗ ਹੈ ਉਹਦਾ ਇੰਤਜ਼ਾਰ ਕਰ ਰਹੇ ਨੇ। ਇਹ ਜਿਹੜੀ ਐਡਵਰਟੀਜ਼ਮੈਂਟ ਆਂਦੀ ਹੈ ਮਾਰਚ 2024, ਜਿਹੜੀ ਕਿ ਐਡਵਰਟੀਜ਼ਮੈਂਟ ਨੰਬਰ ਸੀਗੀ 5/24 ਨਾ, ਕਲਰਕ ਦਾ ਪੇਪਰ ਲਿਆ ਸੀਗਾ PSSB ਨੇ। ਤੇ ਜਿਹੜਾ ਪੇਪਰ ਕੰਡਕਟ ਹੁੰਦਾ ਹੈ ਇਹ ਹੁੰਦਾ ਦਸੰਬਰ ਦੇ ਵਿੱਚ, ਦਸੰਬਰ 24 ਦੇ ਵਿੱਚ ਪੇਪਰ ਕੰਡਕਟ ਹੁੰਦਾ ਹੈ ਤੇ ਜਿਹੜਾ ਇਹਦਾ ਨਤੀਜਾ ਉਹ ਫਰਵਰੀ 25 ਦੇ ਵਿੱਚ ਘੋਸ਼ਿਤ ਕੀਤਾ ਜਾਂਦਾ। ਤੇ ਉਸ ਤੋਂ ਬਾਅਦ ਲਗਾਤਾਰ ਜਿਵੇਂ ਕਿ ਰੂਲ ਕਹਿੰਦੇ ਵੀ 6 ਮਹੀਨਿਆਂ ਦੇ ਅੰਦਰ ਅੰਦਰ ਜਿਹੜਾ ਟਾਈਪਿੰਗ ਟੈਸਟ ਹੈ ਉਹਦੇ ਲਈ ਜਿਹੜੀ ਉਹਨਾਂ ਨੂੰ ਕੱਟ ਆਫ ਲਿਸਟ ਜਾਰੀ ਕਰਨੀ ਚਾਹੀਦੀ ਸੀਗੀ। ਹੁਣ ਤੁਸੀਂ ਇਹਨਾਂ ਦੇਖ ਲਓ ਸਮਾਂ ਕਿੰਨਾ ਹੋ ਗਿਆ, ਫਰਵਰੀ 25 ਦਾ ਆਇਆ ਹੋਇਆ ਰਿਜ਼ਲਟ ਤੇ ਉਸ ਤੋਂ ਬਾਅਦ ਹੁਣ ਤੱਕ ਇਹ ਸਾਲ ਖਤਮ ਹੋਣ ਨੂੰ ਆਇਆ 25 ਤੇ ਇਹਦਾ ਕੋਈ ਵੀ ਨਤੀਜਾ ਨਹੀਂ ਆਇਆ। ਅੱਜ ਅਸੀਂ ਇਸ ਮੰਚ ਤੇ ਇਕੱਠੇ ਹੋਏ ਆ, ਇਹ ਗੱਲ ਕੋਈ ਸ਼ਿਕਾਇਤ ਜਾਂ ਫਿਰ ਅਪੀਲ ਦੀ ਨਹੀਂ, ਅੱਜ ਗੱਲ ਹੈ ਜਾਗਰੂਕਤਾ ਦੀ। PSSB ਦੀ ਜਿਹੜੀ ਲਾਪਰਵਾਹੀ ਹੈ ਤੁਸੀਂ ਸਾਰਿਆਂ ਨੇ ਦੇਖ ਲਈ, ਤੁਸੀਂ ਸਾਰਿਆਂ ਨੇ PSSB ਦੀ ਲਾਪਰਵਾਹੀ ਦੇਖ ਲਈ। ਕਿੰਨੇ ਕੁ ਉਹ ਲਾਪਰਵਾਹ ਨੇ ਜਾਂ ਫਿਰ ਕਿੰਨੀ ਕੁ ਉਹਨਾਂ ਨੂੰ ਬੱਚਿਆਂ ਦੇ ਭਵਿੱਖ ਦੀ ਪਰਵਾਹ ਆ। ਅੱਜ ਅਸੀਂ ਜਿਹੜੀ ਟਾਈਪਿੰਗ ਹੈ ਉਹਦਾ ਇੰਤਜ਼ਾਰ ਕਰ ਰਹੇ ਹਾਂ। ਹਜ਼ਾਰਾਂ ਵਿਦਿਆਰਥੀਆਂ ਨੇ ਹਜ਼ਾਰਾਂ ਰੁਪਏ ਫੂਕਤੇ ਕੋਚਿੰਗ ਸੈਂਟਰਾਂ ਤੇ, ਆਪਣੀਆਂ ਅੱਖਾਂ ਗਾਲ ਲਈਆਂ ਕੰਪਿਊਟਰ ਦੇ ਮੂਹਰੇ। ਕਦੇ ਕੋਈ ਆਪਣੀ ਟਾਈਪਿੰਗ ਸਪੀਡ ਵਧਾ ਰਿਹਾ, ਕੋਈ ਕੋਚਿੰਗ ਸੈਂਟਰ ਤੇ ਜਾ ਕੇ ਟਾਈਪਿੰਗ ਸਿੱਖ ਰਿਹਾ, ਪਰ ਉਹਦਾ ਨਤੀਜਾ ਕੀ ਨਿਕਲ ਰਿਹਾ? ਸਾਨੂੰ ਇਹ ਸਭ ਸਿੱਖਣ ਦਾ ਫਾਇਦਾ ਕੀ ਜਦੋਂ ਪੇਪਰ ਹੀ ਨਹੀਂ ਹੋਣਾ? ਸਾਨੂੰ ਇਹੀ ਨਹੀਂ ਦੱਸਿਆ ਜਾ ਰਿਹਾ ਉਹਦੇ ਕਾਰਨ ਕੀ ਹੈ, ਵੀ ਪੇਪਰ ਕਿਉਂ ਨਹੀਂ ਲੈ ਰਹੇ ਜਾਂ ਫਿਰ ਕਦੋਂ ਲੈਣਗੇ। ਇਹ ਜਿਹੜੀ ਅਸਮੰਜਸ ਦੀ ਸਥਿਤੀ ਹੈ ਬਹੁਤ ਭਿਆਨਕ ਹੈ। ਇਹਦੇ ਨਾਲ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਹਨੇਰੇ ਦੇ ਵਿੱਚ ਜਾ ਰਿਹਾ। ਤੁਸੀਂ ਵੀ ਪੇਪਰ ਦਿੱਤਾ ਤੇ ਮੈਂ ਵੀ ਪੇਪਰ ਦਿੱਤਾ, ਪਰ ਜਿਹੜਾ ਟਾਈਪਿੰਗ ਹੈ ਉਹ ਸਾਨੂੰ ਇਹੀ ਨਹੀਂ ਦੱਸ ਰਹੇ ਲੈਣਾ ਜਾਂ ਨਹੀਂ ਲੈਣਾ। ਤੇ ਅਸੀਂ ਇਹ ਇਸ ਮਾਧਿਅਮ ਦੇ ਰਾਹੀਂ ਅਪੀਲ ਕਰਨ ਆਇਆ ਮੈਂ ਤੁਹਾਡੇ ਲਈ। ਅਸੀਂ ਇਹ ਸੋਚਿਆ ਬਾਕੀ ਟੀਚਰਸ ਨੇ ਵੀ, ਸੋਮਵਾਰ ਨੂੰ ਅਸੀਂ ਮੋਹਾਲੀ PSSB ਦੇ ਬੋਰਡ ਜਾ ਕੇ ਮੂਹਰੇ ਧਰਨਾ ਲਗਾਵਾਂਗੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਉਸ ਪ੍ਰਤੀ ਇੱਕ ਗਰੁੱਪ ਬਣਾਇਆ ਗਿਆ ਹੈ। ਉਹ ਗਰੁੱਪ ਦਾ ਜਿਹੜਾ ਲਿੰਕ ਹੈ ਟੈਲੀਗ੍ਰਾਮ ਗਰੁੱਪ ਦਾ, ਜਿਨ੍ਹਾਂ ਨੇ ਪੇਪਰ ਦਿੱਤਾ ਹੈ ਤੇ ਜਿਹੜੇ ਚਾਹੁੰਦੇ ਨੇ, ਵਾਕਈ ਚਾਹੁੰਦੇ ਨੇ, ਜਿਨ੍ਹਾਂ ਦਾ ਜ਼ਮੀਰ ਜਾਗਦਾ ਹੈ ਕਿ ਟਾਈਪਿੰਗ ਪੇਪਰ ਹੋਵੇ, ਅਸੀਂ ਜਲਦੀ ਨੌਕਰੀ ਲੱਗੀਏ, ਅਸੀਂ ਆਪਣੇ ਹੋਰ ਕੰਮ ਧੰਦੇ ਲੱਗੀਏ, ਤੇ ਉਹ ਸਾਡੇ ਨਾਲ ਚੱਲਣਗੇ। ਤੇ ਉਹ ਸੈਚਰਡੇ ਨੂੰ ਜਿਹੜਾ ਆਪਣਾ ਨਾਮ ਹੈ ਸਾਡੇ ਟੈਲੀਗ੍ਰਾਮ ਗਰੁੱਪ, ਜਿਹਦਾ ਲਿੰਕ ਕਮੈਂਟ ਦੇ ਵਿੱਚ ਸੈਕਸ਼ਨ 'ਚ ਪਿੰਨ ਹੋ ਜਾਏਗਾ, ਉਹ 'ਚ ਸਾਨੂੰ ਦਿਓਗੇ। ਵੈਸੇ ਸੋਮਵਾਰ ਨੂੰ ਜਾਣਾ ਤੈਅ ਹੋਇਆ, ਜਿਹੜਾ ਬਾਕੀ ਸ਼ਡਿਊਲ ਹੈ ਤੁਹਾਨੂੰ ਉੱਥੇ ਦੱਸਿਆ ਜਾਏਗਾ। ਤੇ ਇੱਕ ਇਹ ਵੀ ਕਹਾਵਤ ਤੁਸੀਂ ਸੁਣੀ ਹੋਏਗੀ ਵੀ ਏਕਤਾ 'ਚ ਬਲ ਹੁੰਦਾ ਹੈ, ਤੇ ਨਾਲ ਦੇ ਨਾਲ ਇੱਕ ਇਹ ਵੀ ਕਹਾਵਤ ਠੀਕ ਹੈ, ਜਦੋਂ ਤੱਕ ਤੁਸੀਂ ਆਪਣੇ ਹੱਕਾਂ ਦੇ ਲਈ ਆਪ ਅੱਗੇ ਨਹੀਂ ਆਓਗੇ ਤਾਂ ਦੂਜਾ ਵੀ ਨਹੀਂ ਆਏਗਾ, ਉਹ ਵੀ ਨਹੀਂ ਖੜੇਗਾ। ਅਸੀਂ ਇਕੱਲਿਆਂ ਨੇ ਤਾਂ ਬੋਰਡ ਨੂੰ ਅਪੀਲ ਕਰਕੇ ਦੇਖ ਲਈ, ਉਹ ਸਾਡੀ ਆਵਾਜ਼ ਦੱਬ ਲੈਂਦੇ ਨੇ ਜਾਂ ਅਣਸੁਣਿਆ ਕਰ ਲੈਂਦੇ ਨੇ, ਪਰ ਜਦੋਂ ਅਸੀਂ ਲੱਖਾਂ 'ਚ ਜਾ ਕੇ ਉੱਥੇ ਗਰਜਾਂਗੇ ਤਾਂ ਉਹਨਾਂ ਲਈ ਇਹ ਕੰਮ ਸੌਖਾ ਨਹੀਂ ਹੋਏਗਾ। ਇਹਦੇ ਨਾਲ ਅਸੀਂ ਲਾਈਮਲਾਈਟ 'ਚ ਆਵਾਂਗੇ ਤੇ ਤੁਹਾਡੀ ਜਿਹੜੀ ਆਵਾਜ਼ ਹੈ ਉਹਨੂੰ ਵੀ ਅਣਸੁਣਿਆ ਨਹੀਂ ਕਰ ਸਕਣਗੇ। ਉਹਨਾਂ ਨੂੰ ਗੱਲ ਸੁਣਨੀ ਹੀ ਪਏਗੀ ਤੇ ਜਵਾਬ ਦੇਣਾ ਪਏਗਾ ਵੀ ਇਹ ਦੇਰੀ ਕਿਉਂ ਹੋ ਰਹੀ ਹੈ ਤੇ ਪੇਪਰ ਇਹਨਾਂ ਨੇ ਲੈਣਾ ਕਦੋਂ ਹੈ। ਇਸ ਲਈ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਨ ਆਇਆ, ਇਹ ਸੱਦਾ ਦੇਣ ਆਇਆ। ਆਓ ਅਸੀਂ ਆਪਣੇ ਅੰਦਰ ਦੇ ਵਿਦਿਆਰਥੀ ਨੂੰ ਜਗਾਈਏ, ਆਪਣੇ ਹੱਕਾਂ ਦੇ ਲਈ ਜਗਾਈਏ। ਤੁਸੀਂ ਇਤਿਹਾਸ ਨਾਲ ਤਾਂ ਜਾਣੂ ਹੀ ਹੋਵੋਗੇ ਵੀ ਸਾਨੂੰ ਹੱਕ ਲੈਣੇ ਵੀ ਆਉਂਦੇ ਨੇ ਤੇ ਜੇ ਕੋਈ ਨਾ ਦੇਵੇ ਤਾਂ ਖੋਣੇ ਵੀ ਆਉਂਦੇ ਨੇ। ਅਸੀਂ ਸ਼ਾਂਤੀਪੂਰਵਕ ਉੱਥੇ ਗੱਲ ਕਰਾਂਗੇ, ਜੇ ਗੱਲ ਨਾ ਸੁਣੀ ਗਈ ਫਿਰ ਅਸੀਂ ਸੜਕਾਂ ਤੇ ਉਤਰਾਂਗੇ। ਗੱਲ ਸਿਰਫ ਹੋਏਗੀ ਸਟੂਡੈਂਟ ਦੇ ਹੱਕ ਦੀ। ਟਾਈਪਿੰਗ ਟੈਸਟ ਦੀਆਂ ਡੇਟਾਂ ਰਿਲੀਜ਼ ਕਰੋ, ਸਟੂਡੈਂਟਸ ਨੂੰ ਬਣਦੇ ਹੱਕ ਦਿੱਤੇ ਜਾਣ ਤੇ ਹੋਰ ਉਹਨਾਂ ਦੇ ਨਾਲ ਜਿਹੜੀ ਲਾਪਰਵਾਹੀ ਹੈ ਨਾ ਵਰਤੀ ਜਾਵੇ। ਮੈਂ ਤੁਹਾਨੂੰ ਯਾਦ ਦਿਵਾਉਣ ਆਇਆ, ਤੁਸੀਂ ਜਿਹੜੀ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਹੈ ਉਹਨੂੰ ਤੁਸੀਂ ਅਜਾਏ ਨਹੀਂ ਜਾਣ ਦਿਓਗੇ ਤੇ ਨਾ ਹੀ ਤੁਸੀਂ ਚਾਹੋਗੇ ਵੀ ਕਿਸੇ ਹੋਰ ਦੀਆਂ ਗੱਲਾਂ ਸੁਣੋ ਵੀ ਇੰਨੀ ਮਿਹਨਤ ਕੀਤੀ, ਅੱਖਾਂ ਗਾਲੀਆਂ, ਕਿਤਾਬਾਂ ਕਾਲੀਆਂ ਕੀਤੀਆਂ, ਕਾਪੀਆਂ ਕਾਲੀਆਂ ਕੀਤੀਆਂ, ਕੀ ਬਣਿਆ? ਪੇਪਰ ਹੀ ਨਹੀਂ ਹੋਇਆ, ਹੈ ਨਾ? ਨਤੀਜਾ 0, ਨਤੀਜਾ ਹੀ ਨਹੀਂ ਨਿਕਲਿਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਰਿਜ਼ਲਟ ਮੈਟਰ ਕਰਦਾ ਹੈ। ਅਸੀਂ ਉਸ ਚੀਜ਼ ਲਈ ਕਿੰਨੀ ਕੁ ਮਿਹਨਤ ਕੀਤੀ ਕੋਈ ਨਹੀਂ ਦੇਖਦਾ। ਅੰਤ ਵਿੱਚ ਕੌਣ ਕੀ ਦੇਖਦਾ ਵੀ ਅਸੀਂ ਸਫਲ ਹੈਗੇ ਜਾਂ ਨਹੀਂ।
ਸਾਡੀ ਨੌਕਰੀ ਲੱਗੀ ਹੈ ਜਾਂ ਨਹੀਂ। ਸਾਡੀ ਸਫਲਤਾ ਦਾ ਮਾਪਦੰਡ ਕੀ ਹੈ? ਇੱਕ ਨੌਕਰੀ। ਸਾਨੂੰ ਸਫਲ ਤਾਂ ਹੀ ਮੰਨਿਆ ਜਾਂਦਾ ਜੇ ਸਾਡੇ ਕੋਲ ਨੌਕਰੀ ਹੈ। ਬੰਦਾ 4 ਪੈਸੇ ਕਮਾ ਰਿਹਾ, ਕਿਤੇ ਕੰਮ ਧੰਦੇ ਲੱਗਿਆ। ਅਸੀਂ ਕੀ ਆ, ਇੱਕ ਪੇਪਰ ਦਿੰਨੇ ਆ ਤੇ ਕਦੇ ਉਹ ਲੀਕ ਹੋ ਜਾਂਦਾ, ਕਦੇ ਉਹਦਾ ਰਿਜ਼ਲਟ ਨਹੀਂ ਆਉਂਦਾ। ਜੇ ਰਿਜ਼ਲਟ ਆ ਜਾਂਦਾ ਤਾਂ ਅੱਗੇ ਦੀ ਉਹਦੀ ਕਾਰਵਾਈ ਪੂਰੀ ਨਹੀਂ ਚਾੜੀ ਜਾਂਦੀ, ਸਿਰੇ ਨਹੀਂ ਚੜਦਾ ਪੇਪਰ। ਉਹ ਅਸੀਂ ਫਿਰ ਇਹੀ ਜਿਹੜੀ ਟਰੈਪ ਦੇ ਵਿੱਚ ਅੱਗੇ ਅੱਗੇ ਚੱਲੀ ਜਾਂਦੇ ਆ। ਕਿਉਂ? ਕਿਉਂਕਿ ਅਸੀਂ ਆਪਣੇ ਹੱਕਾਂ ਬਾਰੇ ਜਾਣੂ ਹੀ ਨਹੀਂ ਹੈਗੇ। ਅਸੀਂ ਅਪੀਲ ਹੀ ਨਹੀਂ ਕਰਨਾ ਚਾਹੁੰਦੇ ਬੋਰਡ ਨੂੰ। ਅਸੀਂ ਇਕੱਠੇ ਹੋਣਾ ਜਾਣਦੇ ਹੀ ਨਹੀਂ ਹੈਗੇ। ਇਕੱਠੇ ਹੋਵੋ, ਆਪਣੇ ਹੱਕਾਂ ਦੇ ਲਈ ਆਪ ਅੱਗੇ ਆਓ। ਅਸੀਂ ਵੀ ਤੁਹਾਡਾ ਸਾਥ ਦੇਵਾਂਗੇ। ਸਾਡੇ ਨਾਲ ਹੋਰ ਬਹੁਤ ਸਾਰੇ ਟੀਚਰਸ ਨੇ। ਸੋਮਵਾਰ ਨੂੰ ਨਿਸ਼ਚਿਤ ਕਰੋ ਕਿ ਉੱਥੇ ਪਹੁੰਚੀਏ PSSB ਬੋਰਡ। ਕਿੰਨੇ ਵਜੇ ਪਹੁੰਚਣਾ ਇਹ ਤੁਹਾਨੂੰ ਸਾਰਾ ਸ਼ਡਿਊਲ ਅੱਗੇ ਤੁਹਾਨੂੰ ਮੈਸੇਜ ਅੱਗੇ ਮਿਲ ਜਾਏਗਾ। ਤੇ ਹੋਰ ਅਪਡੇਟਸ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੁਆਇਨ ਕਰੋ। ਤੇ ਜਿਹੜੀ ਤੁਹਾਡੀ ਆਵਾਜ਼ ਦੀ ਤਾਕਤ ਹੈ, ਤੁਹਾਨੂੰ ਪਤਾ ਹੈ ਵੱਡੇ ਵੱਡੇ ਅਦਾਰੇ ਵੀ ਕੰਮ ਜਾਂਦੇ ਨੇ ਇਹਦੇ ਨਾਲ। ਤੇ ਆਓ ਸੰਘਰਸ਼ ਦੇ ਵਿੱਚ ਇਕੱਠੇ ਹੋਈਏ। ਸੋਸ਼ਲ ਮੀਡੀਆ ਤੋਂ ਜਿਹੜੀ ਆਵਾਜ਼ ਹੋਣੀ ਸ਼ੁਰੂ ਹੋਈ ਹੈ, ਇਹ PSSB ਦੇ ਕੰਨਾਂ ਤੱਕ ਉੱਥੇ ਸੁਣਾ ਕੇ ਆਈਏ ਉਹਨਾਂ ਨੂੰ। ਮਿਲਦੇ ਹਾਂ ਅਸੀਂ ਸੋਮਵਾਰ ਨੂੰ ਮੋਹਾਲੀ ਬੋਰਡ PSSB ਦੇ ਅਸੀਂ ਮੋਹਾਲੀ ਬੋਰਡ ਉੱਥੇ ਜਿਹੜਾ ਸੈਂਟਰ ਹੈ ਉੱਥੇ ਇਕੱਠੇ ਹੁੰਦੇ ਹਾਂ। ਤੇ ਤੁਹਾਨੂੰ ਇਹ ਹੱਥ ਜੋੜ ਕੇ ਬੇਨਤੀ ਹੈ, ਸੈਚਰਡੇ ਤੱਕ ਜਿਹੜੇ ਤੁਸੀਂ ਆਪਣੇ ਨਾਮ ਨੇ, ਆਪਣਾ ਸ਼ਹਿਰ, ਆਪਣਾ ਮੋਬਾਈਲ ਨੰਬਰ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਤੁਸੀਂ ਜੁਆਇਨ ਕਰਕੇ ਜ਼ਰੂਰ ਸ਼ੇਅਰ ਕਰੋ ਤੇ ਆਪਣੇ ਨਾਮ ਦਰਜ ਕਰਾਓ ਜਿਹੜੇ ਜਿਹੜੇ ਉੱਥੇ ਜਾ ਰਹੇ ਨੇ, ਤਾਂ ਕਿ ਇੱਕ ਪਤਾ ਲੱਗ ਸਕੇ ਵੀ ਕਿੰਨੇ ਬੰਦੇ ਸਾਡੇ ਨਾਲ ਚੱਲ ਰਹੇ ਨੇ। ਸੋਮਵਾਰ ਨੂੰ ਮਿਲਦੇ ਹਾਂ PSSB ਮੋਹਾਲੀ ਬੋਰਡ। ਧੰਨਵਾਦ।